ਸਤਿ ਸ਼੍ਰੀ ਅਕਾਲ। ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਟਾਟਾ ਸਟੀਲ ਨੀਦਰਲੈਂਡ ਦੇ ਵਿੱਚ ਸਥਿਤ ਪਲਾਂਟ ਦੇ 800 ਮੁਲਾਜ਼ਮਾਂ ਦੀ ਕਰੇਗਾ ਛਾਂਟੀ। ਲਾਗਤਾਂ ਅਤੇ ਪ੍ਰਦੂਸ਼ਣ ਘੱਟ ਕਰਨ ਲਈ ਕੰਪਨੀ ਨੇ ਚੁੱਕਿਆ ਇਹ ਕਦਮ। ਇਜ਼ਰਾਈਲ ਅਤੇ ਹਮਾਸ ਯੁੱਧ 39ਵੇਂ ਦਿਨ ਵੀ ਜਾਰੀ। ਇਜ਼ਰਾਈਲੀ ਫੌਜ ਦਾ ਦਾਅਵਾ, ਹਮਾਸ ਦੀ ਸੰਸਦ ਉੱਤੇ ਕਬਜ਼ਾ ਕਰਨ ਦੀ ਕਹੀ ਕਰ। ਨਹੀਂ ਕੱਢ ਰਹੀਆਂ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀਆਂ ਮੁਸ਼ਕਲਾਂ। ਤੋਸ਼ਾਖਾਨਾ ਮਾਮਲੇ ਵਿੱਚ ਜਾਰੀ ਹੋਏ ਗ੍ਰਿਫਤਾਰੀ ਵਾਰੰਟ। ਦੀਵਾਲੀ ਦੀ ਰਾਤ ਲੰਡਨ ਦੇ ਇੱਕ ਪਰਿਵਾਰ ਉੱਤੇ ਪਈ ਭਾਰੀ ਘਰ ਦੇ ਵਿੱਚ ਅੱਗ ਲੱਗਣ ਕਾਰਨ 5 ਜੀਆਂ ਦੀ ਹੋਈ ਮੌਤ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਇਜ਼ਰਾਈਲ ਹਮਾਸ ਯੁੱਧ ਦਾ 39ਵਾਂ ਦਿਨ ਹੈ। ਗਾਜ਼ਾ ਦੇ ਵਿੱਚ ਇਜ਼ਰਾਈਲੀ ਫੌਜਾਂ ਅਤੇ ਹਮਾਸ ਦਰਮਿਆਨ ਲੜਾਈ ਲਗਾਤਾਰ ਜਾਰੀ ਹੈ। ਜੰਗ ਕਾਰਨ ਗਾਜ਼ਾ ਵਿੱਚ ਹੁਣ ਤੱਕ 23 ਲੱਖ ਲੋਕਾਂ ਨੂੰ ਆਪਣਾ ਘਰ ਛੱਡ ਕੇ ਸੁਰੱਖਿਅਤ ਥਾਵਾਂ ਉੱਤੇ ਜਾਣਾ ਪਿਆ ਹੈ। 7 ਅਕਤੂਬਰ ਤੋਂ ਚੱਲ ਰਹੀ ਇਸ ਜੰਗ ਦੇ ਵਿੱਚ 11,000 ਤੋਂ ਵੱਧ ਫਲਸਤੀਨੀ ਹੁਣ ਤੱਕ ਮਾਰੇ ਜਾ ਚੁੱਕੇ ਨੇ। ਇਜ਼ਰਾਈਲ ਨੇ ਕਿਹਾ ਹੈ ਕਿ ਫੌਜ ਨੇ ਗਾਜ਼ਾ ਸ਼ਹਿਰ ਨੂੰ ਚਾਰੋਂ ਪਾਸਿਓਂ ਘੇਰ ਲਿਆ ਹੈ। ਇਸ ਦੇ ਨਾਲ ਹੀ ਇੱਕ ਇਜ਼ਰਾਈਲੀ ਫੌਜੀ ਨੇ ਦਾਅਵਾ ਕੀਤਾ ਹੈ ਕਿ ਫੌਜ ਨੇ ਹਮਾਸ ਦੀ ਸੰਸਦ ਉੱਤੇ ਕਬਜ਼ਾ ਕਰ ਲਿਆ ਹੈ। ਇਜ਼ਰਾਈਲੀ ਫੌਜ ਨੇ ਸੋਸ਼ਲ ਮੀਡੀਆ ਉੱਤੇ ਇੱਕ ਫੋਟੋ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗੁਲਾਨੀ ਬ੍ਰਿਗੇਡ ਗਾਜ਼ਾ ਵਿੱਚ ਹਮਾਸ ਦੀ ਸੰਸਦ ਭਵਨ ਦੇ ਅੰਦਰ ਮੌਜੂਦ ਹੈ ਅਤੇ ਉਹ ਆਪਣੇ ਦੇਸ਼ ਦਾ ਝੰਡਾ ਲਹਿਰਾ ਰਹੇ ਨੇ। ਤਸਵੀਰ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਇਜ਼ਰਾਈਲੀ ਫੌਜੀ ਸੰਸਦ ਦੇ ਸਪੀਕਰ ਦੀ ਕੁਰਸੀ ਉੱਤੇ ਬੈਠੇ ਹਨ। ਤਸਵੀਰ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਇਜ਼ਰਾਈਲੀ ਫੌਜ ਸੰਸਦ ਦੇ ਸਪੀਕਰ ਦੀ ਕੁਰਸੀ ਉੱਤੇ ਬੈਠੀ ਹੈ। ਦੀ ਟਾਈਮਜ਼ ਆਫ ਇਜ਼ਰਾਈਲ ਦੀ ਰਿਪੋਰਟ ਦੇ ਮੁਤਾਬਕ ਫਲਸਤੀਨੀ ਵਿਧਾਨ ਪਰਿਸ਼ਦ ਦੀ ਇਮਾਰਤ 2007 ਤੋਂ ਹਮਾਸ ਦੇ ਕੰਟਰੋਲ ਹੇਠਾਂ ਸੀ, ਜਿਸ ਨੂੰ ਹੁਣ ਇਜ਼ਰਾਈਲੀ ਬਲਾਂ ਨੇ ਆਪਣੇ ਕਬਜ਼ੇ ਵਿੱਚ ਕਰ ਲਿਆ ਹੈ। ਰਿਪੋਰਟ ਮੁਤਾਬਕ ਇਜ਼ਰਾਈਲ ਦੇ ਰੱਖਿਆ ਮੰਤਰੀ ਯੋਆਬ ਗੈਲੈਂਟ ਨੇ ਕਿਹਾ ਹੈ ਕਿ 16 ਸਾਲਾਂ ਤੋਂ ਗਾਜ਼ਾ ਪੱਟੀ ਉੱਤੇ ਕੰਟਰੋਲ ਕਰਨ ਵਾਲੇ ਹਮਾਸ ਦੇ ਲੜਾਕੇ ਹੁਣ ਆਪਣਾ ਕੰਟਰੋਲ ਗਵਾ ਚੁੱਕੇ ਨੇ। ਯੋਆਬ ਗਾਲਾਂਟ ਨੇ ਅੱਗੇ ਕਿਹਾ ਹੈ ਕਿ ਹਮਾਸ ਦੇ ਲੜਾਕੇ ਦੱਖਣੀ ਗਾਜ਼ਾ ਵੱਲ ਭੱਜ ਰਹੇ ਨੇ। ਇਜ਼ਰਾਈਲ ਨੇ ਸਪਸ਼ਟ ਤੌਰ ਉੱਤੇ ਕਿਹਾ ਹੈ ਕਿ ਇਹ ਜੰਗ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਅਸੀਂ ਹਮਾਸ ਦੁਆਰਾ ਕੈਦ ਕੀਤੇ ਗਏ ਸਾਰੇ ਇਜ਼ਰਾਈਲੀ ਨਾਗਰਿਕਾਂ ਨੂੰ ਰਿਹਾ ਨਹੀਂ ਕਰਾ ਲੈਂਦੇ। ਇਜ਼ਰਾਈਲੀ ਟੈਂਕ ਗਾਜ਼ਾ ਸ਼ਹਿਰ ਦੇ ਸਭ ਤੋਂ ਵੱਡੇ ਹਸਪਤਾਲ ਅਲ ਸ਼ਿਫਾ ਦੇ ਗੇਟ ਦੇ ਬਾਹਰ ਪਹੁੰਚ ਗਏ ਨੇ ਅਤੇ ਹਮਾਸ ਲੜਾਕਿਆਂ ਨਾਲ ਲੜਾਈ ਜਾਰੀ ਹੈ। ਇਸ ਕਾਰਨ ਮਨੁੱਖੀ ਸੰਕਟ ਵੀ ਡੂੰਘਾ ਹੁੰਦਾ ਜਾ ਰਿਹਾ ਹੈ। ਦਰਜਨਾਂ ਬੱਚਿਆਂ ਸਮੇਤ ਸੈਂਕੜੇ ਮਰੀਜ਼ ਬਿਜਲੀ ਅਤੇ ਪਾਣੀ ਤੋਂ ਬਿਨਾਂ ਹਸਪਤਾਲ ਦੇ ਅੰਦਰ ਫਸੇ ਹੋਏ ਨੇ। ਇਜ਼ਰਾਈਲੀ ਫੌਜ ਦਾ ਕਹਿਣਾ ਹੈ ਕਿ ਉਹ ਉੱਤਰ ਤੋਂ ਦੱਖਣੀ ਗਾਜ਼ਾ ਤੱਕ ਲੋਕਾਂ ਨੂੰ ਪਾਰ ਕਰਨ ਲਈ ਇੱਕ ਸੁਰੱਖਿਅਤ ਗਲਿਆਰਾ ਪ੍ਰਦਾਨ ਕਰਨ ਲਈ ਤਿਆਰ ਹੈ, ਜਦਕਿ ਫਲਸਤੀਨੀ ਸਿਹਤ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਸਪਤਾਲ ਦੇ ਆਲੇ ਦੁਆਲੇ ਭਾਰੀ ਗੋਲਾਬਾਰੀ ਹੋ ਰਹੀ ਹੈ। ਸਿਹਤ ਅਧਿਕਾਰੀਆਂ ਨੇ ਕਿਹਾ ਹੈ ਕਿ ਹਜ਼ਾਰਾਂ ਲੋਕ ਅਲ ਸ਼ਿਫਾ ਹਸਪਤਾਲ ਤੋਂ ਭੱਜ ਗਏ ਨੇ, ਪਰ ਸੈਂਕੜੇ ਅਜੇ ਵੀ ਫਸੇ ਹੋਏ ਨੇ। ਹੁਣ ਤੱਕ 3 ਬੱਚਿਆਂ ਅਤੇ 4 ਹੋਰ ਮਰੀਜ਼ਾਂ ਦੀ ਮੌਤ ਹੋ ਚੁੱਕੀ ਹੈ ਅਤੇ ਬਾਕੀਆਂ ਦੀ ਮੌਤ ਦਾ ਵੀ ਖਤਰਾ ਹੈ। ਇਜ਼ਰਾਈਲ ਨੇ ਦਾਅਵਾ ਕੀਤਾ ਹੈ ਕਿ ਹਮਾਸ ਲੜਾਕਿਆਂ ਦੇ ਵੱਲੋਂ ਹਸਪਤਾਲਾਂ ਨੂੰ ਮਨੁੱਖੀ ਢਾਲ ਵਜੋਂ ਵਰਤਿਆ ਜਾ ਰਿਹਾ ਹੈ। ਬਿਨਾਂ ਕੋਈ ਸਬੂਤ ਦਿੱਤੇ ਦਾਅਵਾ ਕੀਤਾ ਹੈ ਕਿ ਹਸਪਤਾਲ ਦੇ ਕੰਪਲੈਕਸ ਦੇ ਅੰਦਰ ਅਤੇ ਹੇਠਾਂ ਅੱਤਵਾਦੀਆਂ ਦਾ ਕਮਾਂਡ ਸੈਂਟਰ ਅਤੇ ਹੋਰ ਫੌਜੀ ਢਾਂਚਾ ਸੀ। ਹਾਲਾਂਕਿ ਹਮਾਸ ਅਤੇ ਹਸਪਤਾਲ ਦਾ ਸਟਾਫ ਇਨ੍ਹਾਂ ਦੋਸ਼ਾਂ ਤੋਂ ਇਨਕਾਰ ਕਰਦਾ ਹੈ। I want to show you a room where we found all the gear, the operational gear of Hamas. Hamas is using hospitals, like we showed the evidence in Shifa Hospital. In other hospital, we are now seeing it in live in Rantisi Hospital. An operation still conducting right now. Look at what Hamas is holding inside the hospital. I want you to understand, this kind of gear is a gear for a major fight. These are explosives. These are vests with explosives. Yeah, it's a body vest for terrorists to explode on forces.
among hospitals, among patients. We have hand grenades, Kalashnikovs, and then we have the RPGs. People shooting RPGs from hospitals. This is Hamas, firing RPGs for hospitals. The world has to understand who is Israel fighting against. We are now in the basement, and in this basement we found a motorcycle. They were all used in the massacre of the 7th of October. They even have bullets in this motorcycle. So they came back from the massacre on the 7th of October into Rantisi Hospital with hostages on a motorcycle. We're still researching this. Yards from here, we find the chair, a woman, clothes, and a rope. A rope next to the legs. And look above this, look above it. It's a baby bottle. It's a baby bottle in a basement. Above a World Health Organization sign. This is a suspicion for an area where hostages were being held. We're now looking at an infrastructure. ਟਾਟਾ ਸਟੀਲ ਨੇ ਕਿਹਾ ਹੈ ਕਿ ਉਹ ਲਾਗਤਾਂ ਨੂੰ ਘਟਾਉਣ ਦੇ ਲਈ ਨੀਦਰਲੈਂਡ ਦੇ ਵਿੱਚ ਆਪਣੇ ਪਲਾਂਟ ਦੇ ਵਿੱਚ ਲਗਭਗ 800 ਮੁਲਾਜ਼ਮਾਂ ਦੀ ਛਾਂਟੀ ਕਰੇਗੀ। ਕੰਪਨੀ ਪ੍ਰਦੂਸ਼ਣ ਨੂੰ ਘੱਟ ਕਰਨ ਲਈ ਹਰੀ ਤਕਨੀਕ ਅਪਣਾ ਰਹੀ ਹੈ। ਐਮਸਟਰਡਮ ਤੋਂ ਲਗਭਗ 30 ਕਿਲੋਮੀਟਰ ਦੂਰ ਸਮੁੰਦਰੀ ਤੱਟ ਉੱਤੇ ਸਥਿਤ ਇਜਮੂਡੇਨ ਫੈਕਟਰੀ ਇਸ ਸਮੇਂ ਲਗਭਗ 9200 ਕਰਮਚਾਰੀ ਇਸ ਕੰਪਨੀ ਦੇ ਵਿੱਚ ਕੰਮ ਕਰ ਰਹੇ ਨੇ। ਕੰਪਨੀ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਟਾਟਾ ਸਟੀਲ ਦੇ ਵੱਲੋਂ ਆਪਣੀ ਮਾਰਕੀਟ ਸਥਿਤੀ ਨੂੰ ਸੁਧਾਰਨ ਅਤੇ ਹੋਰ ਲਾਗਤਾਂ ਨੂੰ ਘਟਾਉਣ ਦੇ ਸਾਰੇ ਯਤਨਾਂ ਦੇ ਬਾਵਜੂਦ ਬਹੁਤ ਕੁਝ ਕਰਨ ਦੀ ਲੋੜ ਹੈ। ਬਿਆਨ ਇਸ ਤੱਥ ਨੂੰ ਵੀ ਉਜਾਗਰ ਕਰਦਾ ਹੈ ਕਿ ਇੱਕ ਕਲੀਨਰ ਕੰਪਨੀ ਦੇ ਵਿੱਚ ਤਬਦੀਲੀ ਕਰਨ ਦੇ ਲਈ ਮਹੱਤਵਪੂਰਨ ਨਿਵੇਸ਼ ਕੀਤੇ ਜਾ ਰਹੇ ਨੇ। ਟਾਟਾ ਸਟੀਲ ਫੈਕਟਰੀ ਨੂੰ ਨੀਦਰਲੈਂਡ ਦੇ ਕੁੱਲ ਕਾਰਬਨ ਡਾਈਆਕਸਾਈਡ ਨਿਕਾਸ ਦੇ ਲਗਭਗ 7% ਲਈ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ, ਜਿਸ ਨਾਲ ਇਹ ਦੇਸ਼ ਦਾ ਸਭ ਤੋਂ ਵੱਡਾ ਪ੍ਰਦੂਸ਼ਣ ਹੈ। ਟਾਟਾ ਸਟੀਲ ਨੇ ਕਿਹਾ ਹੈ ਕਿ ਉਹ 2030 ਤੱਕ ਕੋਲੇ ਅਤੇ ਲੋਹੇ ਉੱਤੇ ਆਧਾਰਿਤ ਉਤਪਾਦਨ ਨੂੰ ਮੈਟਲ ਸਕ੍ਰੈਪ ਅਤੇ ਹਾਈਡਰੋਜਨ ਉੱਤੇ ਚੱਲਣ ਵਾਲੇ ਓਵਨ ਦੇ ਨਾਲ ਬਦਲਣ ਦੀ ਯੋਜਨਾ ਬਣਾ ਰਹੀ ਹੈ। ਕੰਪਨੀ ਡੱਚ ਸਰਕਾਰ ਦੇ ਨਾਲ ਸਟੀਲ ਬਣਾਉਣ ਦੇ ਹੋਰ ਵਾਤਾਵਰਣ ਅਨੁਕੂਲ ਤਰੀਕਿਆਂ ਨੂੰ ਅਪਣਾਉਣ ਦੀਆਂ ਯੋਜਨਾਵਾਂ ਉੱਤੇ ਕੰਮ ਕਰ ਰਹੀ ਹੈ, ਪਰ ਵਿੱਤੀ ਸਹਾਇਤਾ ਦੀ ਮੰਗ ਕਰਨ ਉੱਤੇ ਅਜੇ ਤੱਕ ਕੋਈ ਸਮਝੌਤਾ ਨਹੀਂ ਹੋਇਆ। ਭਾਰਤ ਅਤੇ ਕੈਨੇਡਾ ਵਿਚਾਲੇ ਚੱਲ ਰਹੇ ਕੂਟਨੀਤਿਕ ਵਿਵਾਦ ਦਰਮਿਆਨ ਭਾਰਤ ਨੇ ਸੰਯੁਕਤ ਰਾਸ਼ਟਰ ਦੇ ਵਿੱਚ ਮੁੜ ਤੋਂ ਕੈਨੇਡਾ ਸਿਰ ਕਈ ਇਲਜ਼ਾਮ ਮੜੇ ਨੇ। ਭਾਈ ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਦੀ ਜਾਂਚ ਤੋਂ ਭੱਜ ਰਹੇ ਭਾਰਤ ਨੇ ਸੰਯੁਕਤ ਰਾਸ਼ਟਰ ਦੇ ਵਿੱਚ ਕੈਨੇਡਾ ਨੂੰ ਪੂਜਾ ਸਥਾਨਾਂ ਉੱਤੇ ਹਮਲਿਆਂ ਅਤੇ ਨਫ਼ਰਤੀ ਅਪਰਾਧਾਂ ਨੂੰ ਰੋਕਣ ਦੀ ਸਲਾਹ ਦਿੱਤੀ ਹੈ। ਭਾਰਤ, ਬੰਗਲਾਦੇਸ਼ ਅਤੇ ਸ਼੍ਰੀਲੰਕਾ ਦੇ ਡਿਪਲੋਮੈਟਸ ਨੇ ਸੰਯੁਕਤ ਰਾਸ਼ਟਰ ਮਨੁੱਖੀ ਅਧਿਕਾਰ ਕੌਂਸਲ ਦੀ ਮੀਟਿੰਗ ਦੌਰਾਨ ਇੱਕ ਮਤੇ ਉੱਤੇ ਚਰਚਾ ਦੌਰਾਨ ਕੈਨੇਡਾ ਨੂੰ ਕੁਝ ਸਲਾਹਾਂ ਦਿੱਤੀਆਂ। ਸੰਯੁਕਤ ਰਾਸ਼ਟਰ ਦੇ ਵਿੱਚ ਭਾਰਤ ਦੇ ਡਿਪਲੋਮੈਟਸ ਮੁਹੰਮਦ ਹੁਸੈਨ ਨੇ ਕਿਹਾ ਹੈ ਕਿ ਭਾਰਤ ਦੀ ਕੈਨੇਡਾ ਨੂੰ ਸਲਾਹ ਹੈ ਕਿ ਉਹ ਆਪਣੇ ਘਰੇਲੂ ਢਾਂਚੇ ਨੂੰ ਮਜ਼ਬੂਤ ਕਰੇ ਤਾਂ ਜੋ ਬੋਲਣ ਦੀ ਆਜ਼ਾਦੀ ਦੀ ਦੁਰਵਰਤੋਂ ਨਾ ਹੋ ਸਕੇ। ਇਸ ਦੇ ਨਾਲ ਹੀ ਕੱਟੜਵਾਦ ਨੂੰ ਵਧਾਵਾ ਨਾ ਮਿਲੇ ਅਤੇ ਹਿੰਸਾ ਵੀ ਨਾ ਭੜਕੇ। ਭਾਰਤੀ ਡਿਪਲੋਮੈਟਸ ਨੇ ਕਿਹਾ ਹੈ ਕਿ ਕੈਨੇਡਾ ਵਿੱਚ ਧਾਰਮਿਕ ਘੱਟ ਗਿਣਤੀਆਂ ਅਤੇ ਧਾਰਮਿਕ ਸਥਾਨਾਂ ਉੱਤੇ ਹਮਲੇ ਵੀ ਬੰਦ ਹੋਣੇ ਚਾਹੀਦੇ ਨੇ। ਨਫ਼ਰਤੀ ਅਪਰਾਧਾਂ ਅਤੇ ਨਫ਼ਰਤੀ ਭਾਸ਼ਾ ਨੂੰ ਰੋਕਣ ਦੇ ਲਈ ਕਾਨੂੰਨ ਨੂੰ ਮਜ਼ਬੂਤ ਕੀਤਾ ਜਾਣਾ ਚਾਹੀਦਾ ਹੈ। Thank you, Mr. Vice President. India welcomes and thanks the delegation of Canada for the presentation of their national report. We note the enactment of National Housing Strategy Act, Accessible Canada Act, and the National Strategy to Combat Human Trafficking. In the spirit of constructive dialogue, India recommends the following to Canada. 1. Further strengthen the domestic framework to prevent misuse of freedom of expression for inciting violence and disallow activities of groups which are promoting extremism. 2. Effectively prevent attacks on places of worship of religious and racial minorities, strengthen legislative and other measures to address hate crimes and hate speech. 3. Put an end to structural discrimination against children belonging to indigenous groups and address disparities in access to services by all children. We wish the delegation of Canada all success. I thank you. ਕਾਂਗਰਸ ਦੇ ਵਿੱਚ ਰੋਡ ਆਈਲੈਂਡ ਦੇ ਪਹਿਲੇ ਕਾਲੇ ਪ੍ਰਤੀਨਿਧੀ ਨਿਊ ਡੈਮੋਕ੍ਰੈਟਿਕ ਰਿਪਬਲਿਕਨ ਗਾਬੇ ਅਮੋ ਨੇ ਅਹੁਦੇ ਦੀ ਸਹੁੰ ਚੁੱਕੀ ਹੈ। ਅਮੋ ਨੇ ਡੇਵਿਡ
ਸੈਲਸਲੀਨ ਦੀ ਥਾਂ ਲੈਣ ਦੇ ਲਈ ਨਵੰਬਰ ਦੇ ਵਿੱਚ ਇੱਕ ਵਿਸ਼ੇਸ਼ ਚੋਣ ਜਿੱਤੀ ਸੀ, ਜਿਸ ਨੇ ਇੱਕ ਗੈਰ ਲਾਭਕਾਰੀ ਫਾਊਂਡੇਸ਼ਨ ਦੀ ਅਗਵਾਈ ਕਰਨ ਦੇ ਲਈ ਆਪਣਾ ਪਹਿਲਾ ਅਹੁਦਾ ਛੱਡ ਦਿੱਤਾ। ਜਿਵੇਂ ਹੀ ਸਪੀਕਰ ਮਾਈਕ ਜੌਨਸਨ ਨੇ ਨਵੇਂ ਵਿਧਾਇਕ ਨੂੰ ਸਹੁੰ ਚੁਕਾਈ ਤਾਂ ਸਦਨ ਤਾੜੀਆਂ ਨਾਲ ਗੂੰਜ ਉੱਠਿਆ। ਦੱਸ ਦਈਏ ਕਿ ਅਮੂ ਨੇ ਹਾਲ ਹੀ ਦੇ ਵਿੱਚ ਰਾਸ਼ਟਰਪਤੀ ਜੋ ਬਾਈਡਨ ਦੇ ਸੀਨੀਅਰ ਸਲਾਹਕਾਰ ਵਜੋਂ ਕੰਮ ਕੀਤਾ ਹੈ। Thank you, Mr. Speaker. Thank you, Representative Magaziner, for the warm introduction. And thank you to Senators Jack Reed and Sheldon Whitehouse, who, alongside Representative Magaziner and I, make up our small but very mighty Rhode Island congressional delegation. And of course, to my predecessor, former Representative David Cicilline. I'm grateful for your service to Rhode Island. I look forward to our work together in both of our new roles. To my family, friends, community leaders, and all those who have supported me along the way, thank you. And of course, thank you to the people of the 1st Congressional District and those across Rhode Island for giving me the opportunity to serve in the People's House. I want to tell you a story about Rhode Island. Reverend Marlon Van Horn was elected to the Rhode Island General Assembly in 1885, making him the first black person to serve in the state legislature. Just think, Reverend Van Horn was elected as a black man nearly 2 decades after the end of the Civil War. In an 1887 sermon, the Reverend said, "I believe the day is coming, is not far off, when in the Commonwealth of Rhode Island, the stomping ground of soul, liberty will become the home of the free and the land of the truly brave, the home of the free where fair play in all walks of life will be accorded." Those words are at top of mind for me today. Reverend Van Horn's dream and the dreams of those who have called Rhode Island home across generations allow me to stand before you today. And while we have not arrived at our final destination in this project of our democracy, I am optimistic. As a Rhode Islander, it's easy for me. After all, our state motto is hope. ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਅਤੇ ਪਾਕਿਸਤਾਨ ਤਹਿਰੀਕ-ਏ-ਇਨਸਾਫ ਦੇ ਮੁਖੀ ਇਮਰਾਨ ਖਾਨ ਦੀਆਂ ਮੁਸ਼ਕਲਾਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ। ਪਾਕਿਸਤਾਨ ਦੀ ਇੱਕ ਅਦਾਲਤ ਨੇ ਤੋਸ਼ਾਖਾਨਾ ਅਤੇ ਅਲ ਕਾਦਰ ਟਰਸਟ ਮਾਮਲਿਆਂ ਦੇ ਵਿੱਚ ਇਮਰਾਨ ਖਾਨ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਹੈ। ਇਸਲਾਮਾਬਾਦ ਜਵਾਬਦੇਹੀ ਅਦਾਲਤ ਨੇ ਜੇਲ੍ਹ ਸੁਪਰਡੈਂਟ ਨੂੰ ਵਾਰੰਟ ਦੀ ਪਾਲਣਾ ਯਕੀਨੀ ਬਣਾਉਣ ਲਈ ਸਾਰੇ ਕਾਨੂੰਨੀ ਕਦਮ ਚੁੱਕਣ ਦਾ ਵੀ ਹੁਕਮ ਦਿੱਤਾ ਹੈ। पाकिस्तानी मीडिया रिपोर्टां के हवाले नाल यह जानकारी सामने आई है। तो सबको पता है कि मर्डर क्वेटा में होता है, प्रेस कॉन्फ्रेंस पहले ही यहाँ पर हो जाती है कि मर्डर हो गया है तो अब FIR इमरान खान साहब के ऊपर दर्ज होगी। साइफर केस के अंदर, बाकी तमाम केसेस के अंदर दफा 144 किसने लगाई, कब इमरान खान साहब पेश होते थे और बार बार दफा 144 लगा दी जाती थी और लोगों को उठा के उनके ऊपर FIR दर्ज कर दी। वो किसकी हुकूमत थी? 16 महीने किसकी हुकूमत रही? सबको पता है। एक और जनाब कारनामा हुआ है जी, काबीना ने मंजूरी दे दी है कि साइफर केस जो है वो जेल के अंदर होगा, यानी कि सिक्योरिटी के इंतजामात जो हैं वो हमें सिक्योरिटी के खदशात हैं, तो लिहाजा साइफर जो केस है वो यहाँ पर जो जुडिशल कम्प्लेक्स में होना था ट्रायल, वहां नहीं किया जा सकता। लिहाजा सिक्योरिटी खदशात की बुनियाद के ऊपर काबीना मंजूरी देती है कि ये जो ट्रायल है ये जेल में हो। वजह क्या थी? मंगल को ये केस लगा हुआ है। अदालत ने लास्ट टाइम के ऊपर अटॉर्नी जनरल को कहा कि ऐसे केस नहीं चल सकता जिस तरह से चलाया जा रहा है कि किसी को जाने की इजाजत नहीं है, साफियों के ऊपर पाबंदी है, वकला के ऊपर उनकी फैमिली से क्या खतरा हो सकता है, क्या उनकी फैमिली जाएगी तो उनसे इमरान खान साहब को खतरा है, तो लिहाजा इस तरह से नहीं ट्रायल चल सकता। तो उन्हें समझ आ गई थी कि अब कुछ जो है ना जी वो उसमें ऑर्डर होगा, तो लिहाजा उन्होंने कहा कि पहले ही कुछ सदोबाब कर लेते हैं। खैर कल इस केस की समाअत है, इंशाल्लाह सलमान अकरम राजा साहब इस केस के अंदर स्ट्रांगली जो है रिप्रेजेंट कर रहे हैं और बड़ा जबरदस्त तरीके से उन्होंने दलाइल दिए हैं और उसमें वो पेश होंगे, तो इंशाल्लाह अल्लाह खैर करे। ਦੀਵਾਲੀ ਦੀ ਰਾਤ ਪੱਛਮੀ ਲੰਡਨ ਦੇ ਵਿੱਚ ਇੱਕ ਘਰ ਦੇ ਵਿੱਚ ਅੱਗ ਲੱਗਣ ਕਾਰਨ ਇੱਕੋ ਪਰਿਵਾਰ ਦੇ 5 ਲੋਕਾਂ ਦੀ ਦਰਦਨਾਕ ਮੌਤ ਹੋ ਗਈ।
ਮ੍ਰਿਤਕਾਂ ਦੇ ਵਿੱਚ ਬੱਚੇ ਵੀ ਸ਼ਾਮਲ ਨੇ। ਦੀਵਾਲੀ ਦੀ ਰਾਤ ਹੰਸਲੋ ਦੇ ਵਿੱਚ ਚੈਨਲ ਕਲੋਜ਼ ਰੋਡ ਉੱਤੇ ਅੱਗ ਬੁਝਾਉਣ ਦੇ ਲਈ 10 ਫਾਇਰ ਇੰਜਣਾਂ ਅਤੇ ਲਗਭਗ 70 ਫਾਇਰ ਫਾਈਟਰਸ ਨੂੰ ਬੁਲਾਇਆ ਗਿਆ ਸੀ। ਅੱਗ ਲੱਗਣ ਕਾਰਨ ਮਕਾਨ ਦੀ ਪਹਿਲੀ ਮੰਜ਼ਿਲ ਤਬਾਹ ਹੋ ਗਈ ਅਤੇ ਛੱਤ ਦਾ ਕੁਝ ਹਿੱਸਾ ਵੀ ਨੁਕਸਾਨਿਆ ਗਿਆ। ਸੋਮਵਾਰ ਰਾਤ 1:30 ਵਜੇ ਤੱਕ ਅੱਗ ਉੱਤੇ ਕਾਬੂ ਪਾ ਲਿਆ ਗਿਆ ਸੀ। ਜਾਣਕਾਰੀ ਮੁਤਾਬਕ ਇਮਾਰਤ ਦੀ ਪਹਿਲੀ ਮੰਜ਼ਿਲ ਉੱਤੇ ਬੈਠੇ 5 ਲੋਕਾਂ ਦੀ ਮੌਕੇ ਉੱਤੇ ਦਰਦਨਾਕ ਮੌਤ ਹੋਈ ਹੈ। ਇੱਕ ਵਿਅਕਤੀ ਨੂੰ ਹਸਪਤਾਲ ਲਿਜਾਇਆ ਗਿਆ ਅਤੇ ਇੱਕ ਵਿਅਕਤੀ ਲਾਪਤਾ ਹੈ। ਲੇਬਰ ਐਮਪੀ ਰੂਬ ਕੈਡਬਰੀ ਨੇ ਲਿਖਿਆ ਹੈ ਕਿ ਮੈਂ ਅੱਜ ਸਵੇਰੇ ਇਹ ਜਾਣ ਕੇ ਬਹੁਤ ਦੁਖੀ ਹੋਈ ਹਾਂ ਕਿ ਬੀਤੀ ਰਾਤ ਹੰਸਰੋ ਦੇ ਵਿੱਚ ਇੱਕ ਘਰ ਦੇ ਵਿੱਚ ਅੱਗ ਲੱਗਣ ਕਾਰਨ ਬੱਚਿਆਂ ਸਮੇਤ 5 ਦੀ ਮੌਤ ਹੋਈ ਹੈ। ਲੰਡਨ ਫਾਇਰ ਕਮਿਸ਼ਨਰ ਐਂਡੀ ਰੋ ਨੇ ਕਿਹਾ ਹੈ ਕਿ ਇਹ ਬਹੁਤ ਹੀ ਦੁਖਦਾਈ ਘਟਨਾ ਹੈ ਅਤੇ ਲੰਡਨ ਫਾਇਰ ਬ੍ਰਿਗੇਡ ਦੇ ਸਾਰੇ ਮੈਂਬਰ ਇਸ ਮੁਸ਼ਕਲ ਸਮੇਂ ਦੇ ਵਿੱਚ ਪਰਿਵਾਰ, ਦੋਸਤਾਂ ਅਤੇ ਪ੍ਰਭਾਵਿਤ ਸਾਰੇ ਲੋਕਾਂ ਦੇ ਨਾਲ ਹਨ। ਸਾਡੇ ਸਟਾਫ ਦੀ ਭਲਾਈ ਬਹੁਤ ਮਹੱਤਵਪੂਰਨ ਹੈ ਅਤੇ ਇਸ ਦੇ ਵਿੱਚ ਸ਼ਾਮਲ ਸਾਰੇ ਲੋਕਾਂ ਨੂੰ ਸਾਡੀ ਕਾਉਂਸਲਿੰਗ ਅਤੇ ਟਰਾਮਾ ਸੇਵਾ ਤੋਂ ਸਹਾਇਤਾ ਦੀ ਪੇਸ਼ਕਸ਼ ਕੀਤੀ ਜਾਵੇਗੀ। ਗੁਆਂਢੀਆਂ ਮੁਤਾਬਕ ਪਰਿਵਾਰ ਬੈਲਜੀਅਮ ਤੋਂ ਇੱਥੇ ਸ਼ਿਫਟ ਹੋਇਆ ਸੀ। ਸ਼ਾਮ ਵੇਲੇ ਪਰਿਵਾਰ ਆਤਿਸ਼ਬਾਜ਼ੀ ਚਲਾ ਰਿਹਾ ਸੀ ਅਤੇ ਦਰਵਾਜ਼ੇ ਉੱਤੇ ਕ੍ਰਿਸਮਸ ਦੀਆਂ ਲਾਈਟਾਂ ਵੀ ਲਾਈਆਂ ਹੋਈਆਂ ਸਨ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਜਾਰੀ ਹੈ। ਗੋਲਡਮੈਨ ਸੌਕਸ ਦਾ ਅੰਦਾਜ਼ਾ ਹੈ ਕਿ 2024 ਦੇ ਵਿੱਚ ਗਲੋਬਲ ਅਰਥ ਵਿਵਸਥਾ ਉਮੀਦਾਂ ਤੋਂ ਹਟ ਕੇ ਨਤੀਜੇ ਦੇਵੇਗੀ। ਦਰਾਂ ਦੇ ਵਿੱਚ ਵਾਧੇ ਦਾ ਸਭ ਤੋਂ ਬੁਰਾ ਸਮਾਂ ਪਹਿਲਾਂ ਹੀ ਲੰਘ ਚੁੱਕਿਆ ਹੈ। ਨਿਵੇਸ਼ ਬੈਂਕ ਦਾ ਅਨੁਮਾਨ ਹੈ ਕਿ ਅਗਲੇ ਸਾਲ ਵਿਸ਼ਵ ਅਰਥ ਵਿਵਸਥਾ ਸਾਲਾਨਾ ਔਸਤ ਆਧਾਰ ਉੱਤੇ 2.6% ਵਧੇਗੀ, ਜੋ ਕਿ ਬਲੂਮਬਰਗ ਦੁਆਰਾ ਸਰਵੇਖਣ ਕੀਤੇ ਅਰਥਸ਼ਾਸਤਰੀਆਂ ਦੀ 2.1 ਸਹਿਮਤੀ ਪੂਰਵ ਅਨੁਮਾਨ ਨਾਲੋਂ ਵੱਧ ਹੈ। ਗੋਲਡਮੈਨ ਨੇ ਕਿਹਾ ਹੈ ਕਿ 2.1% ਦੇ ਅਨੁਮਾਨਿਤ ਵਾਧੇ ਦੇ ਨਾਲ US ਨੂੰ ਦੁਬਾਰਾ ਹੋਰ ਵਿਕਸਿਤ ਬਾਜ਼ਾਰ ਤੋਂ ਅੱਗੇ ਨਿਕਲਣ ਦੀ ਉਮੀਦ ਹੈ। ਗੋਲਡਮੈਨ ਦਾ ਇਹ ਵੀ ਮੰਨਣਾ ਹੈ ਕਿ ਮੁਦਰਾ ਅਤੇ ਵਿੱਤੀ ਸਖਤ ਨੀਤੀਆਂ ਦੀ ਵੱਡੀ ਰੁਕਾਵਟ ਨੂੰ ਖਤਮ ਕਰ ਦਿੱਤਾ ਗਿਆ ਹੈ। ਵਧਦੀ ਮਹਿੰਗਾਈ ਨੂੰ ਰੋਕਣ ਦੇ ਲਈ US ਫੈਡਰਲ ਰਿਜ਼ਰਵ ਨੇ ਮਾਰਚ 2022 ਦੇ ਵਿੱਚ ਆਪਣੀ ਹਮਲਾਵਰ ਦਰਾਂ ਵਿੱਚ ਵਾਧੇ ਦੀ ਮੁਹਿੰਮ ਦੀ ਸ਼ੁਰੂਆਤ ਕੀਤੀ, ਕਿਉਂਕਿ ਮਹਿੰਗਾਈ 40 ਸਾਲਾਂ ਵਿੱਚ ਆਪਣੇ ਸਭ ਤੋਂ ਉੱਚੇ ਪੱਧਰ ਉੱਤੇ ਪਹੁੰਚ ਗਈ ਸੀ। ਅੰਤਰਰਾਸ਼ਟਰੀ ਖੋਜ ਸੰਸਥਾ ਅਤੇ ਭਾਰਤੀ ਪੁਲਾੜ ਖੋਜ ਸੰਸਥਾ ਦੇ ਵਿੱਚ ਤਾਲਮੇਲ ਦੀਆਂ ਕੜੀਆਂ ਜੁੜ ਰਹੀਆਂ ਨੇ। ਭਾਰਤ ਆਈਜੈਟ ਪ੍ਰੋਪਲਸ਼ਨ ਲੈਬੋਰੇਟਰੀ ਨਾਸਾ ਦੀ ਡਾਇਰੈਕਟਰ ਲੌਰੀ ਲੇਸ਼ੀ ਨੇ ਕਿਹਾ ਹੈ ਕਿ ਉਹ ਇਸਰੋ ਦੀਆਂ ਪ੍ਰਾਪਤੀਆਂ ਤੋਂ ਪ੍ਰਭਾਵਿਤ ਹਨ ਅਤੇ ਭਾਰਤੀ ਸੰਸਥਾ ਤੋਂ ਬਹੁਤ ਕੁਝ ਸਿੱਖ ਰਹੇ ਨੇ। ਉਨ੍ਹਾਂ ਆਖਿਆ ਹੈ ਕਿ ਬੈਂਗਲੁਰੂ ਦੇ ਵਿੱਚ ਜੈਟ ਪ੍ਰੋਪਲਸ਼ਨ ਲੈਬੋਰੇਟਰੀ ਦੇ ਸਾਥੀਆਂ ਦਾ ਇਸਰੋ ਦੇ ਨਾਲ ਮੋਢਾ ਜੋੜ ਕੇ ਕੰਮ ਕਰਨਾ ਬਹੁਤ ਰੋਮਾਂਚਕ ਰਿਹਾ ਹੈ। Working between NASA and ISRO on NISAR, which is a radar mission to look at the surface of the Earth and how it is changing. In India, they're very interested in, and we will understand how ice sheets are changing, how earthquakes and volcanoes are happening all over the world. We both care a lot about earthquakes in California and here in India. So there's many different aspects to understand our Earth better. It's been so exciting to have our colleagues from JPL here in Bangalore working shoulder to shoulder with their colleagues at ISRO. Incredible collaboration, great teamwork, and learning from each other. And we're so impressed with ISRO's accomplishments, and we're learning a lot from ISRO, and they're learning from us. So the team is working very well together, and it's the mission is split almost 50-50, almost half-half between ISRO and NASA. So it's a true collaboration and one that I hope we can repeat in the future. Both ISRO scientists and NASA scientists are working closely together on NISAR to help make sure that we make the most out of the data that will be coming down from the spacecraft. And there will be many years of scientific collaboration ahead. And now and in the future. And of course, we look forward to working together on all kinds of things, even beyond Earth science, perhaps future missions to the moon and Mars. ਉੱਤਰੀ ਭਾਰਤ ਵਿੱਚ ਇੱਕ ਸੜਕ ਸੁਰੰਗ ਦੇ ਡਿੱਗਣ ਤੋਂ ਬਾਅਦ ਜ਼ਮੀਨਦੋਸ਼ ਫਸੇ ਕਰਮਚਾਰੀਆਂ ਨੂੰ ਬਚਾਉਣ ਲਈ 100 ਤੋਂ ਵੱਧ ਬਚਾਅ ਕਰਮਚਾਰੀ ਤੀਜੇ ਦਿਨ ਵੀ ਜ਼ਿੰਦਗੀ ਅਤੇ ਮੌਤ ਵਿਚਕਾਰ ਸੰਘਰਸ਼ ਕਰ ਰਹੇ ਨੇ। ਉੱਤਰਾਖੰਡ ਦੇ ਹਿਮਾਲਿਅਨ ਰਾਜ ਦੇ ਵਿੱਚ ਖੁਦਾਈ ਕਰਨ ਵਾਲੇ 40 ਮਜ਼ਦੂਰ ਸੁਰੰਗ ਬਣਾਉਣ ਵਾਲਾ ਮਲਬਾ ਸਾਫ਼ ਕਰ ਰਹੇ ਸਨ ਜਦੋਂ ਉਹ ਜ਼ਮੀਨ ਵਿੱਚ ਧੱਸ ਗਏ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਸਭ ਤੋਂ ਵੱਡੀ ਸਫਲਤਾ ਇਹ ਹੈ ਕਿ ਅਸੀਂ ਸੰਪਰਕ ਸਥਾਪਿਤ ਕੀਤਾ ਹੈ ਅਤੇ ਇੱਥੇ ਆਕਸੀਜਨ ਅਤੇ ਭੋਜਨ ਦੀ ਸਪਲਾਈ ਕੀਤੀ ਹੈ। ਉਹਨਾਂ ਦੇ ਬਚਾਅ ਲਈ ਜੋ ਵੀ ਜ਼ਰੂਰੀ ਹੈ ਉਹ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਸੁਰੰਗ ਵਿੱਚ ਆਕਸੀਜਨ ਦੀ ਸਪਲਾਈ ਕੀਤੀ ਜਾ ਰਹੀ ਹੈ ਅਤੇ ਮਜ਼ਦੂਰਾਂ ਨੂੰ ਸੁੱਕੇ ਮੇਵੇ ਵਰਗੀਆਂ ਛੋਟੀਆਂ ਖੁਰਾਕਾਂ ਵਸਤੂਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ।
अभी यहाँ पे मशीनरी आ चुकी है, पाइप आ चुके हैं और वो अंदर सेटिंग चल रही है। हमने अंदर उतने ही आदमियों को भेजा है जिनकी जरूरत है, बाकी किसी को भी अंदर आने की परमिशन नहीं है। और मैं ਅਮਰੀਕਾ ਦੀ ਮੇਜ਼ਬਾਨੀ ਦੇ ਹੇਠ ਕੈਲੀਫੋਰਨੀਆ ਦੇ ਸ਼ਹਿਰ ਸਾਨ ਫਰਾਂਸਿਸਕੋ ਦੇ ਵਿੱਚ 11 ਨਵੰਬਰ ਤੋਂ ਏਸ਼ੀਆ ਪ੍ਰਸ਼ਾਂਤ ਆਰਥਿਕ ਸਹਿਯੋਗ ਸੰਮੇਲਨ ਸ਼ੁਰੂ ਹੋ ਗਿਆ ਹੈ, ਜੋ ਕਿ 17 ਨਵੰਬਰ ਤੱਕ ਚੱਲੇਗਾ। ਇਸ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਅਤੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਵਿਚਾਲੇ 15 ਨਵੰਬਰ ਨੂੰ ਵਿਸ਼ੇਸ਼ ਮੁਲਾਕਾਤ ਹੋਵੇਗੀ, ਜੋ ਦੋਨਾਂ ਦੇਸ਼ਾਂ ਦੇ ਸਬੰਧਾਂ ਵਿੱਚ ਸੁਧਾਰ ਦਾ ਸੰਕੇਤ ਹੈ। ਅਜਿਹੇ ਦੇ ਵਿੱਚ ਬੀਜਿੰਗ ਦੇ ਸਿਆਸੀ ਵਿਸ਼ਲੇਸ਼ਕ ਇਸ ਮੁਲਾਕਾਤ ਦੇ ਕਈ ਅਰਥ ਕੱਢ ਰਹੇ ਨੇ ਅਤੇ ਕਈ ਉਮੀਦਾਂ ਲਗਾ ਕੇ ਬੈਠੇ ਹਨ। What the leadership seeks out of this meeting will be to appear to be in control of the US-China relationship. For Xi himself, the optics of this meeting will be important, and the ability to project an image of strength, of being in control of the bilateral relationship, and of steering it into calmer waters will be politically useful for Xi at home. China continues to see the US as its main strategic rival. That has not changed. And this meeting won't change that fundamental nature of the relationship. However, I think what we're seeing is that both sides see an interest in an easing of tensions for now. And part of that has to do with the fact that China is facing economic issues at home. We see that there is slowing economic growth, that consumer and investor confidence is down in China. What we're going to see in the upcoming period following this leaders' meeting is going to be an attempt to start to resume more regular dialogue. We've seen that there is interest and agreement in resuming regular economic dialogue at working levels. It's possible that military to military dialogue might also resume more regularly. So let's see. I think it's possible, but it's also good to keep in mind that, regardless of this leaders meeting, that the relationship does remain fraught with distrust and therefore fragile and vulnerable to external events. ਜਾਂਦਿਆਂ ਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। ਟਾਟਾ ਸਟੀਲ ਨੀਦਰਲੈਂਡ ਦੇ ਵਿੱਚ ਸਥਿਤ ਪਲਾਂਟ ਦੇ 800 ਮੁਲਾਜ਼ਮਾਂ ਦੀ ਕਰੇਗਾ ਛਾਂਟੀ। ਲਾਗਤਾਂ ਅਤੇ ਪ੍ਰਦੂਸ਼ਣ ਘੱਟ ਕਰਨ ਲਈ ਕੰਪਨੀ ਨੇ ਚੁੱਕਿਆ ਹੈ ਕਦਮ। ਇਜ਼ਰਾਈਲ ਅਤੇ ਹਮਾਸ ਯੁੱਧ 39ਵੇਂ ਦਿਨ ਵੀ ਜਾਰੀ। ਇਜ਼ਰਾਈਲੀ ਫੌਜ ਦਾ ਦਾਅਵਾ, ਹਮਾਸ ਦੀ ਸੰਸਦ ਉੱਤੇ ਕਬਜ਼ਾ ਕਰਨ ਦੀ ਕਹੀ ਕਰ। ਨਹੀਂ ਕੱਢ ਰਹੀਆਂ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀਆਂ ਮੁਸ਼ਕਿਲਾਂ। ਤੋਸ਼ਾਖਾਨਾ ਮਾਮਲੇ ਵਿੱਚ ਜਾਰੀ ਹੋਏ ਗ੍ਰਿਫਤਾਰੀ ਵਾਰੰਟ। ਦੀਵਾਲੀ ਦੀ ਰਾਤ ਲੰਡਨ ਦੇ ਇੱਕ ਪਰਿਵਾਰ ਉੱਤੇ ਪਈ ਭਾਰੀ ਘਰ ਦੇ ਵਿੱਚ ਅੱਗ ਲੱਗਣ ਕਾਰਨ 5 ਜੀਆਂ ਦੀ ਹੋਈ ਮੌਤ। ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ ਤੇ ਹੁਣ ਮੈਨੂੰ ਇਜਾਜ਼ਤ ਦਿਓ। ਧੰਨਵਾਦ।